अस्सलाम मैं डॉक्टर माहा अपने चैनल फूड और मैडिसन ਦੇ ਨਾਲ ਅੱਜ ਇਸ ਵੀਡੀਓ 'ਚ ਮੈਂ ਸ਼ੇਅਰ ਕਰਨ ਲੱਗੀ ਹਾਂ ਉਹ ਸਾਰੇ ਫੂਡਸ ਕਹਿ ਲਓ, ਖਾਣੇ ਕਹਿ ਲਓ, ਗ਼ਜ਼ਾ ਕਹਿ ਲਓ, ਉਹ ਸਭ ਫੂਡਸ ਜਿਨ੍ਹਾਂ ਦੇ ਵਿੱਚ ਵਿਟਾਮਿਨ B12 ਜਿਹੜਾ ਵੇ ਬਹੁਤ ਜ਼ਿਆਦਾ ਮਿਕਦਾਰ 'ਚ ਪਾਇਆ ਜਾਂਦਾ ਹੈ ਔਰ ਸਾਨੂੰ ਉਹਨਾਂ ਦਾ ਰੈਗੂਲਰ ਬੇਸਿਸ 'ਤੇ ਇਸਤੇਮਾਲ ਕਰਨਾ ਚਾਹੀਦਾ। ਔਰ ਇਸ ਤੋਂ ਪਹਿਲੇ ਕਿ ਅਸੀਂ ਫੂਡਸ ਦੀ ਤਰਫ ਜਾਈਏ, ਮੈਂ ਬਸ ਥੋੜ੍ਹਾ ਜਿਹਾ ਕੁਇਕਲੀ ਜਿਹੜਾ ਸ਼ੇਅਰ ਕਰਦੇ ਹਾਂ ਕਿ ਵਿਟਾਮਿਨ B12 ਦੀ ਡੈਫੀਸ਼ੀਐਂਸੀ ਜਾਂ ਕਮੀ ਅਗਰ ਸਾਡੇ ਅੰਦਰ ਹੋ ਜਾਏ ਤਾਂ ਉਹਦੇ ਨਾਲ ਕੀ ਕੀ ਹੋ ਸਕਦਾ ਹੈ। ਮੈਂ ਪਿਛਲੀ ਵੀਡੀਓ 'ਚ ਵੀ ਕਾਫੀ ਡਿਟੇਲ ਸ਼ੇਅਰ ਕੀਤੀਆਂ ਸਨ ਕਿ ਵਿਟਾਮਿਨ ਬੀ ਦੀ ਅਗਰ ਕਮੀ ਹੋ ਜਾਏ ਤਾਂ ਉਹਦੇ ਤੋਂ ਖੂਨ ਦੀ ਕਮੀ ਜਾਂ ਅਨੀਮੀਆ ਹੋ ਜਾਂਦਾ। ਲੇਕਿਨ ਬਸ ਕੁਇਕਲੀ ਮੈਂ ਥੋੜ੍ਹੀਆਂ ਜਿਹੀਆਂ ਚੀਜ਼ਾਂ ਰਿਵਾਈਜ਼ ਕਰਦੇ ਹਾਂ ਇੱਧਰ। ਇੱਕ ਤਾਂ ਵੇ ਕਿ ਇਨਸਾਨ ਦੀ ਰੰਗਤ ਜਿਹੜੀ ਹੈ ਖਾਸ ਤੌਰ 'ਤੇ ਚਿਹਰੇ ਹੱਥਾਂ ਪੈਰਾਂ ਦੀ ਉਹ ਥੋੜ੍ਹੀ ਯੈਲੋ ਜਾਂ ਜ਼ਰਦ ਹੋਣਾ ਸ਼ੁਰੂ ਹੋ ਜਾਂਦੀ ਹੈ। ਥਕਾਵਟ ਬਹੁਤ ਜ਼ਿਆਦਾ ਰਹਿਣਾ ਸ਼ੁਰੂ ਹੋ ਜਾਏਗੀ। ਨੀਂਦ ਹਰ ਵਕਤ ਨੀਂਦ ਪੂਰੀ ਕਰਨ ਦੇ ਬਾਵਜੂਦ ਵੀ ਤੁਸੀਂ ਥਕਾਵਟ ਦਾ ਸ਼ਿਕਾਰ ਰਹਿਣਾ ਔਰ ਬਹੁਤ ਜ਼ਿਆਦਾ ਨੀਂਦ ਆਉਣਾ ਔਰ ਅਲਰਟਨੈਸ ਜਿਹੜੀ ਹੁੰਦੀ ਹੈ ਉਹ ਕਾਫੀ ਜਿਹੜੀ ਘੱਟ ਹੋ ਜਾਂਦੀ ਹੈ। ਐਨਰਜੀ ਲੈਵਲਸ ਜਾਂ ਤਵਾਨਾਈ ਜਿਹੜੀ ਉਹ ਬਹੁਤ ਘੱਟ ਹੋ ਜਾਂਦੀ ਹੈ ਔਰ ਉਹਦੀ ਵਜ੍ਹਾ ਤੋਂ ਅਕਸਰ ਲੋਕ ਜਿਹੜੇ ਨੇ ਉਹਨਾਂ ਨੂੰ ਡਿਪਰੈਸ਼ਨ ਦਾ ਵੀ ਸ਼ਿਕਾਰ ਹੋ ਜਾਂਦੇ ਨੇ। ਮੂਡ ਬਹੁਤ ਲੋ ਹੋ ਜਾਂਦਾ ਹੈ ਔਰ ਜੋ ਬਹੁਤ ਇਹਦੇ ਸੀਰੀਅਸ ਕੰਪਲੀਕੇਸ਼ਨਸ ਨੇ ਉਹ ਬੇਸਿਕਲੀ ਹਾਰਟ 'ਤੇ ਹੁੰਦੇ ਨੇ, ਦਿਲ 'ਤੇ ਔਰ ਜਿਹੜੀਆਂ ਸਾਡੀਆਂ ਨਰਵਸ ਹੁੰਦੀਆਂ ਨੇ। ਦਿਲ 'ਤੇ ਜਿਹੜਾ ਵੇ ਕਿਉਂਕਿ ਦਿਲ ਜਿਹੜਾ ਵੇ ਉਹ ਪੱਠੇ ਹੁੰਦੇ ਨੇ, ਮਸਲਸ ਹੁੰਦੇ ਨੇ ਜੋ ਕਿ ਹਰ ਵਕਤ ਜਿਹੜੇ ਨੇ ਖੂਨ ਨੂੰ ਪੰਪ ਕਰਦੇ ਨੇ, ਇਸ ਲਈ ਉਹਨਾਂ ਨੂੰ ਐਨਰਜੀ ਹਰ ਵਕਤ ਚਾਹੀਦੀ ਹੈ। ਅਤੇ ਅਗਰ ਐਸੀਆਂ ਚੀਜ਼ਾਂ ਜੋ ਕਿ ਉਸ ਐਨਰਜੀ ਦੇ ਪ੍ਰੋਸੈਸ ਵਿੱਚ ਜਾਂ ਤਵਾਨਾਈ ਨੂੰ ਪੈਦਾ ਕਰਨ ਦੇ ਪ੍ਰੋਸੈਸ ਵਿੱਚ ਚਾਹੀਦੀਆਂ ਨੇ, ਅਗਰ ਉਹਨਾਂ ਦੀ ਕਮੀ ਹੋ ਜਾਏ ਅਤੇ ਜ਼ਾਹਿਰੀ ਗੱਲ ਹੈ ਉਹ ਨਾ ਸਿਰਫ ਇਹ ਕਿ ਬਾਕੀ ਸਾਰੇ ਜਿਸਮ ਦੇ ਪੱਠੇ ਇਫੈਕਟ ਹੁੰਦੇ ਨੇ ਬਲਕਿ ਦਿਲ ਦੇ ਜਿਹੜੇ ਪੱਠੇ ਨੇ ਜੋ ਮਸਲਸ ਨੇ ਉਹ ਵੀ ਬਹੁਤ ਜ਼ਿਆਦਾ ਇਫੈਕਟ ਹੁੰਦੇ ਨੇ। ਔਰ ਅਗਰ ਬਹੁਤ ਲੰਬੇ ਅਰਸੇ ਤੱਕ ਇੱਕ ਅਕਸਰ ਇਹ ਵੇ ਕਿ ਲੋਕ ਜਿਹੜੇ ਨੇ ਉਹ ਸ਼ਿਕਾਇਤ ਕਰਦੇ ਨੇ ਕਿ ਉਹਨਾਂ ਦੀ ਦਿਲ ਦੀ ਜੋ ਧੜਕਨ ਹੈ ਉਹ ਅਕਸਰ ਤੇਜ਼ ਹੋ ਜਾਂਦੀ ਹੈ। ਔਰ ਅਗਰ ਲੰਬੇ ਅਰਸੇ ਤੱਕ ਤੁਸੀਂ ਇਹਨੂੰ ਇਗਨੋਰ ਕਰੋ, ਇਹਦਾ ਟਾਈਮ 'ਤੇ ਇਲਾਜ ਨਾ ਕਰੋ ਅਤੇ ਖੁਦਾ ਨਾ ਖਾਸਤਾ ਹਾਰਟ ਫੇਲੀਅਰ ਵੀ ਹੋ ਸਕਦਾ। ਕਿਉਂਕਿ ਪੱਠੇ ਜੋ ਨੇ ਦਿਲ ਜੋ ਹੈ ਬੇਸਿਕਲੀ ਉਹ ਵੀ ਇੱਕ ਗੋਸ਼ਤ-ਪੋਸ਼ਤ ਦਾ ਹੀ ਇੱਕ ਹਿੱਸਾ ਹੈ ਸਾਡੇ ਜਿਸਮ ਦੇ ਅੰਦਰ ਔਰ ਉਹ ਪੱਠੇ ਹੀ ਨੇ ਸਾਰੇ ਮਸਲਸ ਨੇ। ਅਗਰ ਉਹਨਾਂ ਨੂੰ ਐਨਰਜੀ ਨਹੀਂ ਮਿਲੇਗੀ ਔਰ ਆਹਿਸਤਾ ਆਹਿਸਤਾ ਅਗਰ ਤੁਸੀਂ ਟਾਈਮ 'ਤੇ ਉਹਦਾ ਬਰ ਵਕਤ ਇਲਾਜ ਨਹੀਂ ਕਰਾਓਗੇ ਅਤੇ ਆਹਿਸਤਾ ਆਹਿਸਤਾ ਉਹ ਪੱਠੇ ਕੀ ਹੁੰਦੇ ਨੇ ਇਤਨੇ ਕਮਜ਼ੋਰ ਹੋ ਜਾਂਦੇ ਨੇ ਕਿ ਉਹ ਕੰਮ ਕਰਨਾ ਛੋੜ ਦਿੰਦੇ ਨੇ ਅਤੇ ਇਸ ਲਈ ਕਿ ਹਾਰਟ ਫੇਲੀਅਰ ਹੋ ਸਕਦਾ ਔਰ ਇਸ ਲਈ ਕਿ ਬਹੁਤ ਇੱਕ ਸੀਰੀਅਸ ਕੰਪਲੀਕੇਸ਼ਨ ਹੈ। ਔਰ ਇਸ ਦੀ ਬਰ ਵਕਤ ਹਮੇਸ਼ਾ ਕੋਸ਼ਿਸ਼ ਕਰੋ ਕਿ ਆਪਣੀਆਂ ਅਲਾਮਤਾਂ ਨੂੰ ਕਦੀ ਵੀ ਤੁਸੀਂ ਇਗਨੋਰ ਨਾ ਕਰੋ ਔਰ ਬਰ ਵਕਤ ਜਿਹੜਾ ਵੇ ਤਸ਼ਖੀਸ ਕਰਾਓ, ਇਲਾਜ ਕਰਾਓ। ਔਰ ਇੱਕ ਹੋਰ ਚੀਜ਼ ਜੋ ਵੇ ਉਹ ਜੋ ਨਰਵਸ ਹੁੰਦੀਆਂ ਨੇ ਨਸਾਂ ਔਰ ਨਰਵਸ ਤੇ ਬੇਸਿਕਲੀ ਕੁਛ ਜਿਹੜੀਆਂ ਨਰਵਸ ਹੁੰਦੀਆਂ ਨੇ ਉਹਨਾਂ ਦੇ ਇਰਦ ਗਿਰਦ ਮਾਈਲਿਨ ਸ਼ੀਥ ਹੁੰਦੀ ਹੈ। ਜੈਸੇ ਕਿ ਸਾਡੀਆਂ ਜੋ ਆਈਜ਼ ਨੇ, ਅੱਖਾਂ ਜਿਹੜੀਆਂ ਹੁੰਦੀਆਂ ਨੇ ਜਿਹਦੀ ਵਜ੍ਹਾ ਤੋਂ ਅਸੀਂ ਦੇਖ ਸਕਦੇ ਹਾਂ, ਉਹ ਬੇਸਿਕਲੀ ਨਰਵਸ ਹੀ ਹੁੰਦੀਆਂ ਨੇ ਸਾਡੀ ਅੱਖਾਂ ਦੇ ਪਿੱਛੇ ਜੋ ਕਿ ਸਿਗਨਲਸ ਟਰਾਂਸਮਿਟ ਕਰਦੀਆਂ ਨੇ ਸਾਡੀ ਆਈਜ਼ ਤੋਂ ਬ੍ਰੇਨ ਵਿੱਚ ਸਿਗਨਲਸ ਲੈ ਕੇ ਜਾਂਦੀਆਂ ਨੇ। ਅਤੇ ਅਗਰ ਉਹਨਾਂ ਦੀ ਪ੍ਰੋਪਰ ਨਾ ਮਾਈਲਿਨ ਸ਼ੀਥ ਡਿਵੈਲਪ ਹੋਏ ਅਤੇ ਉਹਦੇ ਨਾਲ ਅਗਰ ਤੁਸੀਂ ਦੇਖੋ ਕਿ ਤੁਹਾਡੀ ਆਈ ਸਾਈਟ ਵੀ ਕਮਜ਼ੋਰ ਹੋਣਾ ਸ਼ੁਰੂ ਹੋ ਗਈ, ਤੁਹਾਨੂੰ ਗਲਾਸਿਸ ਲਗਾਉਣੇ ਪੈ ਰਹੇ ਨੇ, ਅਤੇ B12 ਦੀ ਕਮੀ ਜ਼ਰੂਰ ਚੈੱਕ ਕਰਾਓ। ਇਹਦੇ ਇਲਾਵਾ ਕੀ ਹੁੰਦਾ ਕਿ ਜੋ ਨਰਵਸ ਹੁੰਦੀਆਂ ਨੇ ਖਾਸ ਤੌਰ 'ਤੇ ਜਿਹੜੀਆਂ ਸਾਡੇ ਹੱਥਾਂ ਦੇ ਜਿਹੜੇ ਵਾਲੇ ਹਿੱਸੇ ਹੁੰਦੇ ਨੇ, ਅਗਰ ਜ਼ਿਆਦਾ ਦੇਰ ਕਮੀ ਰਹਿ ਜਾਏ B12 ਦੀ ਅਤੇ ਇਹਨਾਂ ਦੇ ਵਿੱਚ ਤੁਹਾਨੂੰ ਮਹਿਸੂਸ ਹੋਏਗਾ ਹੱਥਾਂ ਔਰ ਪੈਰਾਂ ਦੋਨਾਂ ਦੇ ਜਿਹੜੇ ਹਿੱਸੇ ਨੇ ਖਾਸ ਤੌਰ 'ਤੇ ਜਿਹੜੇ ਐਜਿਸ ਦੇ ਤੁਹਾਨੂੰ ਮਹਿਸੂਸ ਹੋਏਗਾ ਕਿ ਜੈਸੇ ਕੋਈ ਨੰਬਨੈਸ ਹੋ ਰਹੀ ਹੈ, ਤੁਹਾਨੂੰ ਆਪਣੇ ਹਿੱਸੇ ਐਸੇ ਟਿੰਗਲਿੰਗ ਜਿਹੀ ਮਹਿਸੂਸ ਹੋਏਗੀ। ਜੈਸੇ ਕਿ ਡਾਇਬੈਟਿਕਸ ਜਿਹੜੇ ਹੁੰਦੇ ਨੇ, ਡਾਇਬਟੀਜ਼ ਦੇ ਜਿਹੜੇ ਮਰੀਜ਼ ਹੁੰਦੇ ਨੇ ਉਹਨਾਂ ਨੂੰ ਬਹੁਤ ਅੱਛੀ ਤਰ੍ਹਾਂ ਪਤਾ ਕਿ ਕੀ ਚੀਜ਼ ਹੁੰਦੇ ਨੇ। ਹੱਥ ਪੈਰ ਜਿਹਨਾਂ ਨਾਲ ਸੌਣਾ ਸ਼ੁਰੂ ਹੋ ਜਾਂਦੇ ਨੇ, ਐਸੇ ਲੱਗਦਾ ਜੈਸੇ ਕੋਈ ਸੂਈਆਂ ਚੁੱਭ ਰਹੀਆਂ ਨੇ ਔਰ ਬਹੁਤ ਜ਼ਿਆਦਾ ਡਿਸਕੰਫਰਟ ਹੁੰਦਾ ਹੈ ਕਿ ਅੱਛੀ ਫੀਲਿੰਗ ਨਹੀਂ ਹੁੰਦੀ। ਔਰ ਕੁਛ ਲੋਕ ਤਾਂ ਇਤਨੇ ਸਵੀਅਰ ਹੋ ਜਾਂਦਾ ਹੈ ਕਿ ਉਹ ਆਪਣੀ ਜ਼ਿੰਦਗੀ ਤੋਂ ਤੰਗ ਆ ਜਾਂਦੇ ਨੇ, ਯਾਨੀ ਕਿ ਅਗਰ ਬਹੁਤ ਲੇਟ ਸਟੇਜ 'ਤੇ ਚਲਾ ਜਾਏ। ਔਰ ਐਸੇ ਕੁਛ ਪੇਸ਼ੈਂਟਸ ਦੇਖੇ ਵੀ ਗਏ ਨੇ ਐਸੇ ਕੇਸਿਸ ਕਿ ਜਿੱਧਰ ਲੋਕ ਇਤਨੇ ਤੰਗ ਆ ਜਾਂਦੇ ਨੇ ਇਸ ਚੀਜ਼ ਤੋਂ ਕਿ ਕਿਉਂਕਿ ਤੁਸੀਂ ਰੈਸਟ ਨਹੀਂ ਕਰ ਸਕਦੇ। ਅਗਰ ਤੁਹਾਨੂੰ ਹਰ ਵਕਤ ਇੱਕ ਨੰਬਨੈਸ ਫੀਲ ਹੋ ਰਹੀ ਹੋਏ ਔਰ ਬਹੁਤ ਜ਼ਿਆਦਾ ਟਿੰਗਲਿੰਗ ਹੋ ਰਹੀ ਹੋਏ ਤਾਂ ਬਹੁਤ ਜ਼ਿਆਦਾ ਡਿਸਕੰਫਰਟ ਹੁੰਦਾ। ਅਤੇ ਇਸ ਲਈ ਇਹ ਵੇ ਕਿ ਔਰ ਬਹੁਤ ਛੋਟੀਆਂ ਛੋਟੀਆਂ ਐਸੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੀ ਵਜ੍ਹਾ ਤੋਂ ਜੋ ਅਸੀਂ ਇਗਨੋਰ ਕਰ ਦਿੰਦੇ ਹਾਂ ਔਰ ਬਾਅਦ 'ਚ ਜਾ ਕੇ ਬਹੁਤ ਸੀਰੀਅਸ ਕੰਪਲੀਕੇਸ਼ਨਸ ਹੋ ਜਾਂਦੀਆਂ ਨੇ ਔਰ ਲਾਈਫ ਸਟਾਈਲ ਬਹੁਤ ਜ਼ਿਆਦਾ ਜਿਹੜਾ ਵਾ ਪੂਅਰ ਹੋ ਜਾਂਦਾ। ਅਤੇ ਬਸ ਇਹ ਕੁਛ ਚੀਜ਼ਾਂ ਨੇ, ਤੁਸੀਂ ਕੋਸ਼ਿਸ਼ ਕਰੋ ਕਿ ਆਪਣੀਆਂ ਅਲਾਮਤਾਂ ਨੂੰ ਹਮੇਸ਼ਾ ਜਿਹੜਾ ਵਾ ਖੁਦ ਪਹਿਚਾਨੋ
और बर वक्त जोड़ा है अपना जाके टेस्ट कराओ और कोशिश करो कि हमेशा प्लीज़ तुसी डॉक्टर कोल जाओ, जोड़े क्वैक्स ने उन्हों तो दूर रहो और बर वक्त अपना टेस्ट कराओ, ट्रीटमेंट कराओ और कोशिश करो कि एक अच्छी अपनी जी डाइट है, अपना लाइफ स्टाइल है, ਉਹਨੂੰ ਤੁਸੀਂ ਅਪਣਾਓ ਕਿਉਂਕਿ ਦਵਾਈਆਂ ਜਿਹੜੀਆਂ ਨੇ ਉਹ ਅਲਟੀਮੇਟਲੀ ਕਿਸੇ ਚੀਜ਼ ਦਾ ਸੋਲੂਸ਼ਨ ਨਹੀਂ ਨੇ। ਉਹ ਟੈਂਪਰੇਰੀ ਸੋਲੂਸ਼ਨ ਹੋ ਸਕਦੀਆਂ ਨੇ, ਵਕਤੀ ਤੌਰ 'ਤੇ ਕੁਛ ਰਿਲੀਫ ਹੋ ਸਕਦਾ, ਲੇਕਿਨ ਅਲਟੀਮੇਟਲੀ ਫਾਈਨਲ ਔਰ ਜੋ ਬੈਸਟ ਸੋਲੂਸ਼ਨ ਹੈ ਉਹ ਸਾਡੀ ਅੱਛੀ ਡਾਈਟ ਹੈ ਔਰ ਅੱਛਾ ਲਾਈਫ ਸਟਾਈਲ ਹੈ, ਜਿਹਦੇ ਜਿਵੇਂ ਕਿ ਸਾਡਾ ਬਹੁਤ एक्टिविटी बहुत ज़रूरी है, अच्छी वाली एक्टिविटी और पॉजिटिव थिंकिंग बहुत ज़रूरी है और बर वक्त अपनी चीज़ों का जोड़ा है उन्होंने मैनेज करना बहुत ज़रूरी है। तो हुण देखने कि फूड्स किहड़ियां ने जो कि सानू हैल्प करदियां ने B12 की कमी होने तो बचाने। अगर B12 की कमी हो जाए तो उहदे विच भी तुसी कोशिश करो कि इन्हां दा इस्तेमाल थोड़ा ज़्यादा कर दो और अदरवाइज ये कि रेगुलर बेसिस ते इन्हां लाजमी इस्तेमाल करो। इधर देखने मैं तुहानू थोड़ा करीब तो दिखा देनी हाँ। ये सब वो चीज़ां ने जो मेरे को इस वक्त किचन मौजूद सन। मैं कोई चीज़ एक्सट्रा जड़ा लैके नहीं आए, सब चीज़ां ऑलरेडी मौजूद ने और मेरे ख्याल ये सब चीज़ां जड़ियां ने हर एक दे किचन होंदियां ने, लेकिन ये वे के किसी ना किसी तरह अक्सर लोग जड़े ने वो गोश्त खाना पसंद नहीं करते, ज़्यादातर कुछ ऐसा इशू होंदा तो इधर कुछ चीज़ां देख लेने, लेकिन ये कि गोश्त खाना एक बहुत ज़रूरी एलिमेंट है और गोश्त केड़ा केड़ा है मेरे को अगर तुसी इधर देखो तो पैकेट्स ने, क्योंकि मैं पैकेट्स बना के तो ये फ्रोज़न है, मेरे को फ्रैश नहीं है, मैं सिर्फ दिखाने वास्ते तुहाडे लिए रखा। अगर इधर देखो तो ये चिकन है फ्रीज होया, इधर ये मेरे को लैम्ब है, लैम्ब कह लो, मटन कह लो और बकरी का गोश्त होए, बकरे का गोश्त होए और बीफ जो होए। अगर तुहाडे कोल बीफ है तो बीफ का इस्तेमाल ज़रूर करो। बीफ जिहड़ा वे उहदे विच B12 का बहुत अच्छा सोर्स है और इधर अगर तुसी देख रहे हो तो मेरे को फिश है। फिश जिहड़ी है किसी भी कुछ फिश होंदियां ने, हर तरह की फिश का इस्तेमाल कर सकते हो तुसी, लेकिन ये कि सिर्फ इन्फॉर्मेशन वास्ते मैं शेयर कर दें कि एक सार्डीन्स फिश होंदी है, सार्डीन्स होंदियां जो छोटियां छोटियां मछलियां होंदियां ने। इहदे इलावा तुसी टूना इस्तेमाल कर सकते हो, सैमन इस्तेमाल कर सकते हो, ट्राउट मछली जो ने, इस सब B12 का बहुत अच्छा सोर्स होंगे ने। ये बाद आ जाता है डेयरी प्रोडक्ट्स, डेयरी मतलब जो दूध और दूध तो जो बनने वाली प्रोडक्ट्स हैं। इधर दूध है मेरे को और चीज़, चीज़ मतलब पनीर और किसी भी टाइप का पनीर या चीज़ तुहाडे कोल मौजूद है तो तुसी उहनूं इस्तेमाल, इनू लाजमी इस्तेमाल करो, थोड़ा करो ज़्यादा करो, लेकिन कुछ ना कुछ इहदा इस्तेमाल ज़रूर करो। दूध का इस्तेमाल करो। इहदे इलावा इधर अंडे ने, अंडे भी B12 का बहुत अच्छा सोर्स ने, इसलिए अंडे भी ज़रूर इस्तेमाल करो। कोशिश करो कि तुसी दिन विच एक तो 2 अंडे ज़रूर इस्तेमाल करो। कोई ऐसी कंडीशन नहीं है, कोई ऐसी बीमारी नहीं है जिहड़ी कि अंडे दे इस्तेमाल तो कि ऐसी कोई सिचुएशन नहीं है कि जिहदे च क्या जाए कि तुसी अंडा नहीं इस्तेमाल करना। अंडा बहुत हैल्दी है, अंडे का इस्तेमाल तुसी लाजमी करो। ईवन जिहड़े कोलेस्ट्रॉल दे पेशेंट्स होंदे ने वो भी रोज़ एटलीस्ट एक अंडे का इस्तेमाल कर सकते हैं, अनलैस कि कोई बहुत सीरियस सिचुएशन होए ਉਹਦੇ 'ਚ ਵੇ ਕਿ ਤੁਹਾਡੇ डॉक्टर ਤੁਹਾਨੂੰ खुद ही एजुकेट कर ਦਿੰਦਾ। और इधर अगर तुसी देखो तो ये मेरे को सीरियल्स ने, पीछे एक बॉक्स है, बेसिकली मैं इसी बॉक्स जो निकाले ने ये सीरियल्स जिहड़े ने वीट दे ने और ये रेजन्स भी ने, काफ़ी ये कुछ ने। सीरियल्स और इन्हां बाकी चीज़ां की फ़र्क है। सीरियल्स बेसिकली फोर्टिफाइड फूड है, ये सारे जिहड़े ने नैचुरल फूड है, नैचुरल चीज़ां ने। ये फोर्टिफाइड मतलब है वैसे तो अगर तुसी देखो तो ब्राउन है और ये वीट दे ने। ते जितना कुछ ये ऊपर इस बॉक्स के ऊपर लिखा है कि ये अगर इंग्रेडिएंट्स देखिए तो बहुत कुछ लिखा है कि जी ये आयरन है, B6 है, B12 है, विटामिन C है और होर काफ़ी सारिया चीज़ां जड़ियां ने इस बॉक्स हैं। लेकिन कि ये चीज़ां जड़ियां ने जड़ियां नैचुरल चीज़ां ने इनू रिप्लेस कर सकता है? तो यदा जवाब है नहीं।
क्यों नहीं कर सकता? क्योंकि फोर्टिफाइड ने, फोर्टिफाइड का मतलब होंदा है कि ऐसियां चीज़ां जो कि आर्टिफिशली बनाईਆਂ ਗਈਆਂ ਨੇ ਔਰ ਉਹਨਾਂ ਨੂੰ ਇਹਦੇ ਵਿੱਚ ਐਡ ਕੀਤਾ ਗਿਆ। ਇਹ ਜੋ ਚੀਜ਼ਾਂ ਨੇ ਨੈਚੁਰਲ ਹੁੰਦੀਆਂ ਨੇ ਔਰ ਆਰਟੀਫਿਸ਼ਲ ਜਿਹੜਾ ਹੁੰਦਾ ਮੋਸਟਲੀ ਇੱਕ ਬੇਸਿਕਲੀ B12 ਦੋ ਤਰ੍ਹਾਂ ਦਾ ਹੁੰਦਾ। ਨੈਚੁਰਲੀ ਜੋ ਸਾਨੂੰ ਰਿਕੁਆਇਰਡ ਹੁੰਦਾ, ਜੋ ਸਾਡੇ ਵਾਸਤੇ ਬਹੁਤ ਅੱਛਾ ਹੁੰਦਾ, ਉਹ ਹੁੰਦਾ ਮੈਥਲਕੋਬਾਲਾਮੀਨ। ਔਰ ਜੋ ਆਰਟੀਫਿਸ਼ਲ ਗ੍ਰੇਨਸ ਵਿੱਚ ਲਾਈਕ ਸੀਰੀਅਲਸ ਵਿੱਚ ਔਰ ਐਨਰਜੀ ਡਰਿੰਕਸ ਵਿੱਚ ਯੂਜ਼ ਕੀਤਾ ਜਾਂਦਾ ਹੁੰਦਾ ਸਿਆਨਕੋਬਾਲਾਮੀਨ, ਜੋ ਕਿ ਬਹੁਤ ਥੋੜ੍ਹੀ ਅਮਾਊਂਟ ਵਿੱਚ ਤਾਂ ਠੀਕ ਹੈ, ਲੇਕਿਨ ਇਹ ਵੇ ਕਿ ਕਿਉਂਕਿ ਜ਼ਾਹਿਰੀ ਗੱਲ ਹੈ ਇਹਦੇ ਵਿੱਚ ਥੋੜ੍ਹੀ ਅਮਾਊਂਟ ਨਹੀਂ ਹੁੰਦੀ, ਜ਼ਿਆਦਾ ਹੁੰਦੀ ਹੈ। ਔਰ ਅਗਰ ਕੁਛ ਐਸੇ ਪੇਸ਼ੈਂਟਸ ਹੋਣ ਜਿਨ੍ਹਾਂ ਨੂੰ ਕੋਈ ਲਿਵਰ ਦਾ ਇਸ਼ੂ ਹੋਏ ਅਤੇ ਇਹ ਬਹੁਤ ਸੀਰੀਅਸ ਹੋ ਸਕਦਾ ਹੈ। ਸਿਆਨਕੋਬਾਲਾਮੀਨ ਜਿਹੜਾ ਹੁੰਦਾ ਉਹ ਬੇਸਿਕਲੀ ਉਹਦੇ ਸਾਇਨਾਈਡ ਕੰਪੋਨੈਂਟ ਹੁੰਦਾ ਜੋ ਕਿ ਟੌਕਸਿਸਿਟੀ ਕਰ ਸਕਦਾ। ਇਸ ਲਈ ਤੁਸੀਂ ਕੋਸ਼ਿਸ਼ ਕਰੋ ਕਿ ਜਿਤਨੇ ਵੀ ਜੋ ਨੈਚੁਰਲ ਐਲੀਮੈਂਟਸ ਨੇ B12 ਦੇ, ਤੁਸੀਂ ਉਹਨਾਂ ਨੂੰ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰੋ। ਔਰ ਕੋਸ਼ਿਸ਼ ਕਰੋ ਕਿ ਤੁਸੀਂ ਇੱਕ ਹੋਰ ਚੀਜ਼ ਜੋ ਇਹਦਾ ਮੈਂ ਸ਼ੇਅਰ ਕਰਨਾ ਚਾਹੁੰਦੀ ਹਾਂ ਉਹ ਹੈ ਐਨਰਜੀ ਡਰਿੰਕਸ। ਐਨਰਜੀ ਡਰਿੰਕਸ ਅੱਜ ਕੱਲ੍ਹ ਬਹੁਤ ਕਾਮਨ ਨੇ। ਉਹਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਇਹ ਸੀਰੀਅਲਸ ਦੇ ਅੰਦਰ ਮੈਂ ਕਿਹਾ ਕਿ B12 ਹੈ ਵੇ ਔਰ ਬਹੁਤ ਅੱਛੀ ਅਮਾਊਂਟ ਵਿੱਚ ਹੈ ਔਰ ਲੇਕਿਨ ਐਵੇਂ ਕਿ ਫੋਰਟੀਫਾਈਡ ਹੁੰਦੇ ਨੇ। ਇਹਨਾਂ ਦੇ ਵਿੱਚ ਸਿਆਨਕੋਬਾਲਾਮੀਨ ਹੈ ਜੋ ਕਿ ਇਤਨਾ ਸਹੀ ਨਹੀਂ ਹੈ ਔਰ ਮੈਂ ਇਸ ਚੀਜ਼ ਨੂੰ ਰਿਕਮੈਂਡ ਨਹੀਂ ਕਰਾਂਗੀ। ਮੈਂ ਇਹੀ ਕਹਾਂਗੀ ਕਿ ਅਗਰ ਤੁਸੀਂ ਅਗਰ ਕੋਈ ਕਿਸੇ ਨੂੰ ਕਮੀ ਹੋ ਗਈ ਹੈ ਜਾਂ ਕੋਈ ਬੇਸਿਸ 'ਤੇ ਕਰਨਾ ਵੀ ਹੈ ਤਾਂ ਤੁਸੀਂ ਡਾਕਟਰ ਦੇ ਨਾਲ ਮਸ਼ਵਰਾ ਕਰਕੇ ਅੱਛੇ ਟੈਬਲੇਟਸ ਔਰ ਅੱਛੇ ਇੰਜੈਕਸ਼ਨਸ ਲੈ ਸਕਦੇ ਹੋ। B12 ਜਿਹੜਾ ਵੇ ਨੋਰਮਲੀ ਟੈਬਲੇਟਸ ਵੀ ਮਿਲਦੀਆਂ ਨੇ, ਇੰਜੈਕਸ਼ਨਸ ਵੀ ਮਿਲਦੇ ਨੇ ਮੈਥਲਕੋਬਾਲਾਮੀਨ ਦੇ ਨਾਂ ਦੇ ਨਾਲ। ਤੁਸੀਂ ਉਹੀ ਯੂਜ਼ ਕਰੋ। ਅਗਰ ਤੁਸੀਂ ਖੁਦ ਪਿਕ ਕਰਨ ਜਾ ਰਹੇ ਹੋ, ਓਵਰ ਦਾ ਕਾਊਂਟਰ ਟੈਬਲੇਟਸ ਲੈ ਰਹੇ ਹੋ, ਤਾਂ ਤੁਸੀਂ ਦੇਖੋ, ਲਾਜ਼ਮੀ ਦੇਖੋ ਕਿ ਉਹ ਮੈਥਲਕੋਬਾਲਾਮੀਨ ਹੈ, ਉਹ ਸਿਆਨਕੋਬਾਲਾਮੀਨ ਨਾ ਹੋਏ। ਮੈਂ ਇਹ ਜਿਹੜੀ ਡੀਟੇਲ ਹੈ ਡਿਸਕ੍ਰਿਪਸ਼ਨ ਵਿੱਚ ਵੀ ਪੂਰੀ ਤਰ੍ਹਾਂ ਡਾਲ ਦਿਆਂਗੀ ਤਾਂ ਕਿ ਤੁਸੀਂ ਖੁਦ ਉਹਨੂੰ ਪੜ੍ਹ ਸਕੋ ਔਰ ਕੁਛ ਲਿੰਕਸ ਵੀ ਸ਼ੇਅਰ ਕਰ ਦਿਆਂਗੀ ਤੁਹਾਡੇ ਲਈ, ਕਿਉਂਕਿ ਬਹੁਤ ਜ਼ਰੂਰੀ ਹੈ। ਕਿਉਂਕਿ ਜੋ ਸਿਆਨਕੋਬਾਲਾਮੀਨ ਹੈ ਸਾਇਨਾਈਡ ਦਾ ਪੋਰਸ਼ਨ ਹੁੰਦਾ ਹੈ, ਉਹ ਅਕਸਰ ਟੌਕਸਿਸਿਟੀ ਕਰ ਦਿੰਦਾ, ਖਾਸ ਤੌਰ 'ਤੇ ਜੋ ਪੇਸ਼ੈਂਟਸ ਅਗਰ ਕੋਈ ਲਿਵਰ ਦਾ ਕੋਈ ਕਿਸੇ ਨੂੰ ਇਸ਼ੂ ਚੱਲ ਰਿਹਾ ਅਤੇ ਉਹਦੇ ਵਾਸਤੇ ਤਾਂ ਬਹੁਤ ਜ਼ਿਆਦਾ ਟੌਕਸਿਕ ਹੋ ਜਾਂਦਾ, ਇਸ ਲਈ ਉਹ ਸਹੀ ਨਹੀਂ। ਇਸੇ ਤਰ੍ਹਾਂ ਜੋ ਐਨਰਜੀ ਡਰਿੰਕਸ ਹੁੰਦੇ ਨੇ, ਇੱਕ ਤਾਂ ਇਹ ਵੇ ਕਿ ਜੋ ਐਨਰਜੀ ਡਰਿੰਕਸ ਨੇ ਉਹਨਾਂ ਦੇ ਵਿੱਚ ਸ਼ੂਗਰਸ ਬਹੁਤ ਜ਼ਿਆਦਾ ਹੁੰਦੀਆਂ ਨੇ ਔਰ ਜਿਤਨੇ ਵੀ ਇਹ B ਕੰਪਲੈਕਸ ਹੁੰਦਾ, B1 ਹੋ ਗਿਆ, B6, B12 ਜਿਹੜਾ ਵੇ ਇਹ ਬਹੁਤ ਹਾਈ ਅਮਾਊਂਟ ਵਿੱਚ ਐਡ ਕੀਤਾ ਜਾਂਦਾ। ਇਤਨੀ ਜ਼ਿਆਦਾ ਐਕਸੈਸਿਵ ਅਮਾਊਂਟ ਹੁੰਦੀ ਹੈ, ਫਿਰ ਕੈਫੀਨ ਹੁੰਦੀ ਹੈ ਅਤੇ ਉਹ ਲਿਵਰ ਜਿਹੜਾ ਵੇ, ਕਿਡਨੀਜ਼ ਜਿਹੜੇ ਨੇ ਉਹ ਫੌਰਨ ਉਹਨੂੰ ਪ੍ਰੋਸੈਸ ਨਹੀਂ ਕਰ ਸਕਦੇ, ਚੀਜ਼ਾਂ ਨੂੰ ਐਕਸਕ੍ਰੀਟ ਨਹੀਂ ਕਰ ਸਕਦੇ ਅਤੇ ਇਸ ਵਜ੍ਹਾ ਤੋਂ ਅਕਸਰ ਜਿਹੜਾ ਵੀ ਲੋਕ ਫੇਲੀਅਰਸ ਹੋ ਜਾਂਦੇ ਨੇ, ਲੋਕਾਂ ਨੂੰ ਬਹੁਤ ਜ਼ਿਆਦਾ ਡੈਮੇਜ ਹੋ ਜਾਂਦਾ ਲੋਕਾਂ ਦੇ, ਖਾਸ ਤੌਰ 'ਤੇ ਕਿਡਨੀਜ਼, ਲਿਵਰ ਜਿਹੜੇ ਨੇ ਉਹਨੂੰ ਬਹੁਤ ਬੁਰੀ ਤਰ੍ਹਾਂ ਇੰਪੈਕਟ ਕਰਦੇ ਨੇ। ਇਸ ਲਈ ਕੋਸ਼ਿਸ਼ ਕਰੋ ਕਿ ਤੁਸੀਂ ਐਸੀਆਂ ਚੀਜ਼ਾਂ ਤੋਂ ਦੂਰ ਰਹੋ। ਜਿਤਨਾ ਤੁਸੀਂ ਨੈਚੁਰਲ ਚੀਜ਼ਾਂ ਦੇ ਕਰੀਬ ਰਹੋਗੇ ਉਤਨਾ ਜ਼ਿਆਦਾ ਬਿਹਤਰੀਨ ਹੈ ਇਨਸ਼ਾ ਅੱਲਾਹ ਤਾਲਾ। ਔਰ ਕੋਸ਼ਿਸ਼ ਕਰੋ ਇਹ ਜੋ ਚੀਜ਼ਾਂ ਮੈਂ ਸ਼ੇਅਰ ਕੀਤੀਆਂ ਨੇ ਇਹ ਬਿਲਕੁਲ ਸਿੰਪਲ ਨੇ ਔਰ ਹਰ ਘਰ ਵਿੱਚ, ਹਰ ਕਿਚਨ ਵਿੱਚ ਮੌਜੂਦ ਹੁੰਦੀਆਂ ਨੇ। ਕੋਈ ਐਸੀ ਚੀਜ਼ ਨਹੀਂ ਜਿਹੜੀ ਕਿ ਤੁਸੀਂ ਕੋਈ ਸਪੈਸ਼ਲ ਜਾ ਕੇ ਲੈਣੀ ਹੈ ਔਰ ਇਹ ਵੀ ਨਹੀਂ ਹੈ ਕਿ ਤੁਸੀਂ ਹਰ ਚੀਜ਼ ਖਾਣੀ ਹੈ। ਜੋ ਤੁਹਾਨੂੰ ਈਜ਼ੀਲੀ ਮਿਲ ਜਾਂਦੀ ਹੈ, ਜੋ ਤੁਹਾਡੇ ਕੋਲ ਹੈ, ਤੁਸੀਂ ਉਹਦਾ ਇਸਤੇਮਾਲ ਕਰੋ। ਅਗਰ ਕਮੀ ਹੋ ਗਈ ਹੈ ਤਾਂ ਥੋੜ੍ਹਾ ਜ਼ਿਆਦਾ ਇਸਤੇਮਾਲ ਕਰ ਦਿਓ ਔਰ ਕੋਸ਼ਿਸ਼ ਕਰੋ ਕਿ ਆਪਣੇ ਡਾਕਟਰ ਦੇ ਨਾਲ ਜ਼ਰੂਰ ਰਜੂ ਕਰੋ, ਆਪਣੇ ਟੈਸਟ ਜ਼ਰੂਰ ਕਰਵਾਓ ਰੈਗੂਲਰ ਬੇਸਿਸ 'ਤੇ ਔਰ ਇੱਕ ਅੱਛਾ ਜੋ ਮੋਡਰੇਟ ਕਿਸਮ ਦਾ ਔਰ ਐਕਟਿਵ ਜਿਹੜਾ ਲਾਈਫ ਸਟਾਈਲ ਹੈ ਉਹਨੂੰ ਤੁਸੀਂ ਅਪਣਾਓ ਅਤੇ ਇਨਸ਼ਾ ਅੱਲਾਹ ਤਾਲਾ ਤੁਸੀਂ ਬਿਮਾਰੀ ਤੋਂ ਵੀ ਬਚ ਸਕਦੇ ਹੋ। ਔਰ ਅਗਰ ਕੋਈ ਬਿਮਾਰੀ ਹੋ ਗਈ ਹੈ ਤਾਂ ਅੱਜ ਕੱਲ੍ਹ ਅੱਲਾਹ ਤਾਲਾ ਨੇ ਬਹੁਤ ਜ਼ਿਆਦਾ ਸਹੂਲਤ ਦਿੱਤੀ ਹੈ, ਹਰ ਤਰ੍ਹਾਂ ਦੇ ਸਪੈਸ਼ਲਿਸਟ, ਡਾਕਟਰਸ, ਮੈਡੀਸਨ, ਹਰ ਚੀਜ਼ ਮੌਜੂਦ ਹੈ। ਔਰ ਅਗਰ ਕੋਈ ਤੁਹਾਡਾ ਸਵਾਲ ਹੈ ਇਹਦੇ ਬਾਰੇ ਤਾਂ ਤੁਸੀਂ ਨੀਚੇ ਕਮੈਂਟਸ ਬਾਕਸ ਵਿੱਚ ਪੁੱਛ ਸਕਦੇ ਹੋ ਔਰ ਮੈਂ ਇਹਦਾ ਵੀਡੀਓ ਦੇ ਐਂਡ 'ਤੇ ਲਿੰਕਸ ਵੀ ਦੇ ਦਿਆਂਗੀ ਵੀਡੀਓਜ਼ ਦੇ ਆ ਜਾਂਦੇ ਕਿ ਇਹਦੇ ਵਿੱਚ ਆਇਰਨ ਡੈਫੀਸ਼ੀਐਂਸੀ ਦੀ ਵੀਡੀਓ ਵੀ ਮੈਂ ਸ਼ੇਅਰ ਕਰ ਦਿਆਂਗੀ ਔਰ ਜੋ B12 ਡੈਫੀਸ਼ੀਐਂਸੀ ਦੀ ਵਜ੍ਹਾ ਤੋਂ ਅਨੀਮੀਆ ਹੋ ਜਾਂਦਾ ਉਹ ਵੀ ਵੀਡੀਓ ਸ਼ੇਅਰ ਕਰ ਦਿਆਂਗੀ। ਔਰ ਮਿਲਦੇ ਹਾਂ ਆਪਣੀ ਅਗਲੀ ਵੀਡੀਓ 'ਚ।